वाहिगुरू जी का खालसा वाहिगुरू जी की फतेह। सिख चैनल के उत्ते तुहाडा बहुत निघा स्वागत है। त्रिंजन शो दे विच तुहाडा बहुत निघा स्वागत है। ते अज असी एक बहुत खास गैसट शो ते लैके आए हाँ। इन्हां दा नाम है जसविंदर कौर। जसविंदर भैन जी ने योर सहेली ग्रुप नू सैटअप किया। जे तुसी देख रहे सीगे पिछले 2 हफ्ते साडे शो दे विच असी गल्लां बातां कर रहे सी अपने कल्चर दे विच विधवा होना उहदा की मतलब है, ते जदों कोई औरत विधवा बनदी है ते सोसाइटी दे विच साडे कल्चर दे विच साडे जानन वाले साडे परिवार दे मैंबर साडे रिश्तेदार साडे ईवन साडे फ्रेंड्स साडियां सहेलियां साडे नाल किस तरह दा बिहेव होंदा है, चेंज हो जाता है, असी उहदे बारे गल्लां करदे सीगे। ते भैन जी तुसी ते एक खुद एक्सपीरियंस कीतियां सारियां गल्लां अपने नाल ते असी बहुत सारियां गल्लां करनियां। I've got so many questions for you योर सहेली बारे भी, पर तुसी थोड़ा जिहा सानू ते साडे दर्शकां नू अपने बारे दसना शुरू करो कि ये तुहाडे वास्ते किवें सी, तुहाडी जर्नी कित्थों शुरू हुई ते तुसी अज कित्थे पहुंचे हो। सत श्री अकाल जी, वाहिगुरू जी का खालसा वाहिगुरू जी की फतेह। थैंक यू फॉर हैविंग मी। एंड यू नो ये तां जिंदगी दा मोड़ आ है ना, किसी नू नहीं पता घड़ी च की हो जाना आ, ਤਾਂ ਉਹ ਵੀ ਮਹਾਰਾਜ ਦਾ ਹੁਕਮ ਆ। ਜਦੋਂ ਹੁੰਦਾ ਵੀ ਆ ਆਪਾਂ ਨੂੰ ਅਸੈਪਟ ਵੀ ਕਰਨਾ ਪੈਂਦਾ ਆ, ਪਰ ਸੌਖਾ ਨਹੀਂ ਹੈਗਾ ਅਸੈਪਟ ਕਰਨਾ, ਕਿਉਂਕਿ ਪਹਿਲਾਂ ਜਦੋਂ ਹੁੰਦਾ ਆ, ਕਿਉਂਕਿ ਮੈਂ 40 ਸਾਲਾਂ ਦੀ ਸੀਗੀ ਜਦੋਂ ਮੇਰੇ ਨਾਲ ਹੋਇਆ। ਮੈਂ 18 ਸਾਲਾਂ ਦੀ ਦਾ ਮੇਰਾ ਵਿਆਹ ਹੋਇਆ, ਅਰੇਂਜ ਮੈਰਿਜ। ਯੂ ਨੋ ਆਪਾਂ ਗੁੱਡ ਗਰਲ ਸੀਗੀਆਂ, ਜਿੱਥੇ ਵੀ ਮਾਪੇ ਨੇ ਤੋੜਿਆ ਤੁਰ ਗਈਆਂ। ਆਪਾਂ ਕਹਿ ਦਿੰਨੇ ਆ ਹਨਾ ਕਿ ਭੈਣ ਜੀ ਵੀ ਵਰ ਗੁੱਡ ਗਰਲਸ, ਕਿ ਜਿੱਦਾਂ ਸਾਡੇ ਮਾਪਿਓ ਨੇ ਕਿਹਾ ਸੀ ਉਦਾਂ ਕਰਦੇ ਰਹੇ। ਪਰ ਇਹ ਵੀ ਇੱਕ ਡੋਂਟ ਯੂ ਥਿੰਕ ਕਿ ਇਹ ਵੀ ਇੱਕ ਕਾਫੀ ਡੈਮੇਜਿੰਗ ਕਨਸੈਪਟ ਆ ਜਦੋਂ ਅਸੀਂ ਕਿਸੇ ਨੂੰ ਲੇਬਲ ਕਰ ਦਿੰਦੇ ਆ। ਜੇ ਇਹ ਮੇਰੀ ਅੰਡਰਸਟੈਂਡਿੰਗ ਦੇ ਵਿੱਚ ਮੈਂ ਵੀ ਇਹ ਬਹੁਤ ਕੁਝ ਸੁਣਿਆ ਸੀਗਾ ਕਿ ਤੂੰ ਉੱਚੀ ਬਹੁਤ ਬੋਲਦੀ ਆ, ਤੂੰ ਹੌਲੀ ਬੋਲਿਆ ਕਰ, ਫਿਰ ਤੂੰ ਗੁੱਡ ਗਰਲ ਬਣੇਗੀ, ਤੂੰ ਕਹਿਣਾ ਮੰਨ ਫਿਰ ਤੂੰ ਗੁੱਡ ਗਰਲ ਬਣੇਗੀ। ਐਂਡ ਹੁਣ ਜੋ ਮੇਰੀ ਉਮਰ ਹੈ ਮੈਨੂੰ ਸਮਝ ਆਉਂਦੀ ਹੈ, ਇਹ ਜਦੋਂ ਅਸੀਂ ਕਿਸੇ ਨੂੰ ਕਹਿ ਦਿੰਦੇ ਤੂੰ ਇੱਦਾਂ ਕਰ ਫਿਰ ਇੱਦਾਂ ਹੋਏਗਾ, ਇੱਕ ਸੌਦਾ। ਹਾਂਜੀ, this is a transaction definitely, because you know ਕੁੜੀਆਂ ਬਾਲਾ ਹੱਸਦੀਆਂ ਨਹੀਂ ਹੁੰਦੀਆਂ। ਜੇ ਤੂੰ ਫੈਸ਼ਨ ਕਰਨਾ ਆ, ਬਾਲ ਕੱਟਣੇ ਆ, ਵਿਆਹ ਤੋਂ ਬਾਅਦ ਕਰ ਲਈ। ਪਰ I just want us to go back to this thing ਕਿ good girl ਬਣਨਾ ਕੀ ਹੁੰਦਾ ਹੈ। ਇਹ ਜਦੋਂ ਅਸੀਂ ਕਿਸੇ ਵੀ ਆਪਣੇ ਬੱਚੇ ਨੂੰ ਕਹਿ ਦਈਏ, ਆਪਾਂ ਆਪਣੇ ਬੱਚੇ ਨੂੰ ਕਹਿ ਦਿੰਦੇ ਆ ਜੇ ਤੂੰ ਇੱਦਾਂ ਕਰੇਂਗੀ ਫਿਰ ਤੂੰ ਗੁੱਡ ਗਰਲ ਬਣ ਜਾਏਂਗੀ। ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ ਬੜੀਆਂ ਬੜੀਆਂ ਗੱਲਾਂ ਤੱਕ ਮੈਂ ਵੀ ਇਹ ਖੁਦ ਐਕਸਪੀਰੀਅੰਸ ਕੀਤਾ ਹੈ। ਪਰ ਜਦੋਂ ਅਸੀਂ ਇਸ ਤਰ੍ਹਾਂ ਕਿਸੇ ਵੀ ਬੱਚੇ ਨੂੰ, ਜ਼ਰੂਰੀ ਨਹੀਂ ਕੁੜੀਆਂ ਮੁੰਡਿਆਂ ਨੂੰ ਵੀ, ਜਦੋਂ ਅਸੀਂ ਇਸ ਤਰ੍ਹਾਂ ਕਰਦੇ ਨੇ, ਇਹ ਇੱਕ ਸੌਦਾ ਹੈ। ਅਸੀਂ ਉਹਨਾਂ ਦੇ ਨਾਲ ਇੱਕ ਸੌਦਾ ਕਰ ਰਹੇ ਹਾਂ ਕਿ ਤੂੰ ਇਸ ਤਰ੍ਹਾਂ ਕਰ ਤੇ ਤੈਨੂੰ ਇਸ ਤਰ੍ਹਾਂ ਹੋਏਗਾ, ਤੂੰ ਇਸ ਤਰ੍ਹਾਂ ਬਿਹੇਵ ਕਰ ਤਾਂ ਤੈਨੂੰ ਇੱਜ਼ਤ ਔਰ ਪਿਆਰ ਮਿਲੇਗੀ। ਜੋ ਇੱਜ਼ਤ ਔਰ ਪਿਆਰ ਦਾ ਅਸਲੀ ਮਤਲਬ ਹੈ ਉਹ ਹੁੰਦਾ ਐਕਸੈਪਟੈਂਸ, ਕਿ ਜਿੱਦਾਂ ਦਾ ਵੀ ਤੂੰ ਹੈ, ਜਿੱਦਾਂ ਦੀ ਵੀ ਤੂੰ ਹੈ, ਉੱਚੀ ਬੋਲਦੀ ਹੈ, ਹੱਸਦੀ ਹੈ, ਕੱਪੜੇ ਕਿਸ ਤਰ੍ਹਾਂ ਦੇ ਪਾਉਣੀ ਹੈ, ਕਿ ਅਸੀਂ ਤੈਨੂੰ ਐਕਸੈਪਟ ਕਰਦੇ ਹਾਂ। ਹੋ ਅਸੀਂ ਸਾਡਾ ਕਲਚਰ ਸ਼ਾਇਦ ਇਹਦੇ ਵਿੱਚ ਵੀ ਕਨਫਿਊਜ਼ ਹੋ ਜਾਂਦਾ ਹੈ ਕਿ ਐਕਸੈਪਟੈਂਸ ਦਾ ਮਤਲਬ ਅਗਰੀਮੈਂਟ ਨਹੀਂ ਹੈ। ਐਕਸੈਪਟੈਂਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਸਹਿਮਤ ਹਾਂ ਤੇਰੇ ਫੈਸਲਿਆਂ ਤੋਂ ਜਾਂ ਤੂੰ ਜੋ ਕਰਦੀ ਹੈ, ਕਿ ਮੈਨੂੰ ਜ਼ਰੂਰੀ ਨਹੀਂ ਹੈ ਕਿ ਉਹ ਮੈਨੂੰ ਪਸੰਦ ਹੈ, ਪਰ ਮੈਂ ਤੈਨੂੰ ਸਵੀਕਾਰ ਕਰਦੇ ਆ ਜਿੱਦਾਂ ਦੇ ਵੀ ਤੁਸੀਂ ਹੈਗੇ ਆ। ਹਾਂਜੀ, ਬਹੁਤ ਯੂ ਨੋ ਬਹੁਤ ਚੰਗੀ ਗੱਲ ਕੀਤੀ ਤੁਸੀਂ, ਕਿਉਂਕਿ ਆਪਾਂ ਨੂੰ ਚੇਤਾ ਭੁੱਲ ਜਾਂਦੇ ਆ ਇਹ ਫੈਕਟਸ ਹੈ। ਨਾਲੇ ਹੈ ਨਾ ਇੱਦਾਂ ਵੀ ਹੁੰਦਾ, ਸਾਰੀ ਉਮਰ ਆਪਾਂ ਨੂੰ ਇੱਦਾਂ ਹੀ ਕਿਹਾ ਆ ਬਈ ਤੂੰ ਇਹ ਕਰ ਲਈ, ਇੱਦਾਂ ਚੰਗਾ ਕਰੀ, ਪਰ ਆਪਾਂ ਨੂੰ ਬਹੁਤ ਘੱਟ ਇਹ ਦੱਸਿਆ ਗਿਆ ਤੂੰ ਆਪਣਾ ਖਿਆਲ ਰੱਖੀ, ਆਪਣੇ ਆਪ ਨੂੰ ਮੋੜੇ ਪਹਿਲਾਂ ਆਪਣੇ ਆਪ। ਬਿਕਾਜ਼ ਐਟ ਦੀ ਐਂਡ ਆਫ ਦ ਡੇ ਜਦੋਂ ਕੁਛ ਵੀ ਹੋ ਵੀ ਜਾਂਦਾ ਆ, ਆਪਣੇ ਕੋਲ ਕੀ ਆ, ਸਿਰਫ ਆਪਣਾ ਆਪ ਆ। ਐਂਡ ਆਪਾਂ ਇੱਥੇ ਆਏ ਵੀ ਕਾਹਤੇ ਆ, ਖੋਜ ਕਰਨ, ਆਪਣੇ ਆਪ ਦੇ ਨਾਲ ਸੈਲਫ ਇਨਕੁਆਇਰੀ ਕਰਨ। ਉਹ ਆਪਣੇ ਕੋਲ ਕਰਨੀ ਹੁੰਦਾ ਹੈਗਾ ਸੀ। ਮੈਂ ਜਦੋਂ ਮੇਰੇ ਨਾਲ ਇੱਦਾਂ ਹੋਇਆ, ਮੇਰਾ 18 ਸਾਲਾਂ ਦੀ ਦਾ ਵਿਆਹ ਹੋਇਆ, ਮੈਂ ਐਲਡੈਸਟ ਆਫ 5, ਜਿੱਦਾਂ ਭੈਣ ਭਰਾਵਾਂ ਤੋਂ ਸਭ ਤੋਂ ਵੱਡੀ ਮੈਂ, ਰਾਈਟ। ਸੇ ਤੁਹਾਡੇ 5 ਭੈਣ ਭਰਾ ਤੇ ਤੁਸੀਂ ਸਾਰਿਆਂ ਤੋਂ ਵੱਡੇ। ਮੈਂ ਸਾਰਿਆਂ ਤੋਂ ਵੱਡੀ, ਰਾਈਟ। ਮਾਈ ਮਮ ਐਂਡ ਡੈਡ ਇੰਡੀਆ ਤੋਂ ਆਏ ਸੀਗੇ, ਸੋ ਉਹਨਾਂ ਨੇ ਵੀ ਸਾਡੇ ਲਈ ਬੈਸਟ ਕੀਤਾ, ਜੋ ਵੀ ਉਹ ਕਰ ਸਕੇ ਉਹਨਾਂ ਨੇ ਚੰਗਾ ਕੀਤਾ, ਰਾਈਟ। ਜੋ ਉਹਨਾਂ ਨੂੰ ਪਤਾ ਸੀ, ਨੌਲੇਜ ਸੀਗੀ, ਉਹਨਾਂ ਨੇ ਉਸ ਹਿਸਾਬ ਨਾਲ ਆਪਣੀ ਸਮਝ ਦੇ ਮੁਤਾਬਿਕ। ਕੋਈ ਮਾਂ ਬਾਪ ਆਪਣੇ ਬੱਚੇ ਲਈ ਗਲਤ ਨਹੀਂ ਕਰਦਾ,
and ਮੇਰਾ husband ਇੰਨਾ ਚੰਗਾ ਸੀਗਾ, right? And my ਮਾਪੇ loved him so much. All my ਭੈਣ ਭਰਾ loved him. And so, you know, when somebody like him goes, it's ਐਡਾ ਵੱਡਾ character, ਐਡਾ loss, right? ਇੱਕ ਪਤਾ ਮੌਤ ਹੁੰਦੀ ਕਈ ਤਰ੍ਹਾਂ ਦੀ, ਕਈ ਹੁੰਦੇ ਢਿੱਲੇ ਹੁੰਦੇ ਆ, ਉਹ ਆਪਾਂ ਫੇਰ ਵੀ ਥੋੜਾ ਜਿਹਾ ਸੋਚਦੇ ਸ਼ਾਇਦ ਕੁਛ ਹੋ ਜਾਵੇ, ਫਿਰ ਮੈਂ ਕੀ ਕਰੂੰਗੀ। ਹੁਣ ਮੇਰੀ ਸਟੋਰੀ ਇੱਦਾਂ ਸੀਗੀ, ਉਹ ਮਾਈ ਹਸਬੈਂਡ ਕੁਲਵੰਤ ਵਾਸ ਹਿਸ ਨੇਮ, ਉਹ ਬਿਮਾਰ ਵੀ ਨਹੀਂ ਸੀਗਾ, ਨਥਿੰਗ ਰੋਂਗ ਵਿਦ ਹਿਮ, ਹੀ ਵਾਸ 45, ਮੈਂ 40 ਸਾਲਾਂ ਦੀ, ਉਹਨੂੰ ਕੁਛ ਵੀ ਨਹੀਂ ਹੋਇਆ, ਸਿਰਫ ਗੇੜਾ ਕੱਢਣ ਗਿਆ ਆਊਟਸਾਈਡ ਦਾ ਲੈਮਿੰਗਟਨ ਗੁਰਦੁਆਰਾ, ਉੱਥੇ ਡਿੱਗ ਪਿਆ, ਉਹਦਾ ਹਾਰਟ ਫੇਲ ਹੋ ਗਿਆ। ਸੋ ਦੇयर ਵਾਸ ਨੋ ਵਾਰਨਿੰਗ। ਇੱਕ ਅਸੀਂ ਕਦੇ ਵੀ ਤਾਂ ਗੱਲ ਨਹੀਂ ਕਰਦੇ ਸੀ ਛੋਟੇ ਹੁੰਦੇ, ਨਹੀਂ ਮੌਤ ਦੀ ਗੱਲ ਨਹੀਂ ਕਰਨੀ, ਉਹ ਸਾਨੂੰ ਨਹੀਂ ਹੋਣਾ ਹੈਗਾ। ਯੂ ਨੋ ਵੀ ਥਿੰਕ ਲਾਈਕ ਦੈਟ ਬਿਕਾਜ਼ ਆਪਣੇ ਮਾਂ ਪਿਓ ਵੀ ਆਪਾਂ ਨੂੰ ਜਦੋਂ ਕੋਈ ਅਫਸੋਸ ਹੋ ਜਾਂਦਾ ਬੱਚਿਆਂ ਨੂੰ ਲੁਕੋ ਲੈਂਦੇ ਆ, ਪ੍ਰੋਟੈਕਟ ਕਰਦੇ ਆ, ਰਾਈਟ? ਤਾਂ ਕਦੇ ਵੀ ਮੈਂ ਗਰੋਇੰਗ ਅਪ ਕਦੇ ਵੀ ਮੈਂ ਕਿਸੇ ਵਿਡੋ ਦੇ ਕੋਲ ਨਹੀਂ ਸੀਗੀ, ਮੈਂ ਕਿਸੇ ਵਿਡੋ ਨੂੰ ਜਾਣਦੀ ਨਹੀਂ ਸੀ, ਸਿਰਫ ਮੈਂ ਇੱਕ ਵਿਡੋ ਨੂੰ ਜਾਣਦੀ ਸੀਗੀ, that was only about a year before, my nanny। ਪਰ ਉਹਨੇ ਦਿਨੀ ਜਿਹੜੀਆਂ ਵਿਡੋਜ਼ ਹੁੰਦੀਆਂ ਸੀਗੀਆਂ they were amazing, ਉਹ ਕਿੰਨੀਆਂ ਸਟਰੋਂਗ ਹੁੰਦੀਆਂ ਸੀਗੀਆਂ, ਕਿੰਨਾ ਸਾਰੇ ਉਹਨਾਂ ਕੋਲੋਂ ਡਰਦੇ ਹੁੰਦੇ ਸੀਗੇ। ਸੋ ਉੱਦਾਂ ਦੀਆਂ ਵਿਡੋਜ਼ ਹੁਣ ਰਹੀਆਂ ਨਹੀਂ ਹੈਗੀਆਂ। And plus, you know, when you're 40, it's like you're your own person, right? ਮੇਰੇ ਕੋਲ 3 ਬੱਚੇ ਆ and I've got 2 grandchildren, so life is really busy। ਪਰ ਜਦੋਂ ਕੁਛ ਇੱਦਾਂ ਦਾ ਹੋ ਜਾਂਦਾ ਆ, you know, it feels like ਹੁਣ ਜਿੱਦਾਂ ਮੈਂ ਦੱਸਦੀ ਹਾਂ, it feels like once upon a time my story ਇੱਦਾਂ ਸੀਗੀ, but that once upon a time seems such a long time ago now। ਤੁਸੀਂ ਭੈਣ ਜੀ ਨਾ ਥੋੜੀ ਜੀ ਸੈਲਫ ਦੀ ਗੱਲ ਕੀਤੀ ਹੈ ਕਿ ਸਾਨੂੰ ਇਹ ਨਹੀਂ ਸਿਖਾਇਆ ਜਾਂਦਾ। ਅਸੀਂ ਸਾਡੇ ਕਲਚਰ ਦੇ ਵਿੱਚ ਸਾਨੂੰ ਇਹ ਸਿਖਾਇਆ ਜਾਂਦਾ ਕਿ ਹਿੰਮਤ ਹੈ ਜਿਹੜੀ ਇੱਕ ਔਰਤ ਦੀ, ਉਹ ਇਸ ਢੰਗ ਦੇ ਵਿੱਚ ਨਾਪੀ ਜਾਂਦੀ ਹੈ ਕਿ ਤੁਸੀਂ ਕਿੰਨਾ ਕੁ ਸਹਿ ਸਕਦੇ ਹੋ। ਹਾਂਜੀ, ਮੈਂ ਇੰਨਾ ਸਹਿ ਲਿਆ, ਮੈਂ ਇੰਨਾ ਬਰਦਾਸ਼ਤ ਕਰ ਲਿਆ, ਇਹਦਾ ਮਤਲਬ ਹੈ ਕਿ ਮੈਂ ਬਹੁਤ ਤਕੜੀ ਹਾਂ, ਮੈਂ ਬਹੁਤ ਹਿੰਮਤ ਵਾਲੀ ਹਾਂ। ਜਿਵੇਂ ਤੁਸੀਂ ਕਿਹਾ ਕਿ ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਸਿਖਾਇਆ ਨਹੀਂ ਜਾਂਦਾ ਕਿ ਖੁਦ ਦਾ ਕਿਵੇਂ ਮੁਕਾਬਲਾ ਕਰਨਾ। ਹੁਣ ਇਹ ਬਦਲ ਰਿਹਾ, ਅਸੀਂ ਆਪਣੇ ਬੱਚਿਆਂ ਨੂੰ ਹੋਰ ਸਿਖਾ ਰਹੇ ਹਾਂ, ਕਿਉਂਕਿ through my experience and my professional experience as a coach as well, ਅਸੀਂ ਕੋਈ ਚੀਜ਼ ਵੰਡ ਨਹੀਂ ਸਕਦੇ ਜੇ ਸਾਡੇ ਕੋਲੇ ਹੈ ਨਹੀਂ। ਔਰ ਮੈਂ ਆਪਣੇ ਕਲਾਇੰਟਸ ਨੂੰ ਹਮੇਸ਼ਾ ਇੱਕ ਐਗਜ਼ਾਮਪਲ ਦਿੰਦੀ ਹਾਂ ਕਿ ਜੇ ਮੈਂ ਤੁਹਾਨੂੰ ਕਹਾਂ ਕਿ ਮੈਨੂੰ ਆਪਣਾ ਪੈਨ ਦੇ ਦੇ, ਮੈਂ ਯੂਜ਼ ਕਰਨਾ ਲਿਖਣ ਵਾਸਤੇ, ਜੇ ਤੇਰੇ ਕੋਲੇ ਪੈਨ ਹੈ ਨਹੀਂ ਤਾਂ ਤੂੰ ਮੈਨੂੰ ਦੇ ਨਹੀਂ ਸਕਦੀ। ਉਸੇ ਤਰੀਕੇ ਦੇ ਨਾਲ ਜੇ ਤੁਹਾਡੇ ਕੋਲੇ ਆਪਣੇ ਆਪ ਦੇ ਵਾਸਤੇ ਪਿਆਰ ਨਹੀਂ ਹੈਗਾ, ਅਸੀਂ ਦੂਜਿਆਂ ਨੂੰ ਵੰਡ ਨਹੀਂ ਸਕਦੇ। ਜਿਹੜੀ ਚੀਜ਼ ਸਾਡੇ ਅੰਦਰ ਨਹੀਂ ਹੈ ਉਹ ਅਸੀਂ ਵੰਡ ਨਹੀਂ ਸਕਦੇ। ਹੁਣ ਇੱਕ ਬੜਾ ਵੈਸਟਰਨ ਉਹ ਨਿਕਲਿਆ ਹੈਗਾ, this I can't think of the word right now, concept, western concept, ਕਿ ਕਹਿੰਦੇ ਆ the glass you can look at it as half empty or half full, ਕਿ ਗਲਾਸ ਅੱਧਾ ਭਰਿਆ ਕਿ ਅੱਧਾ ਖਾਲੀ ਹੈ। ਇਹ ਸਾਡੀ ਸੋਚ ਹੈ। ਪਰ ਮੈਂ ਕਹਿੰਨੀ ਹੈ ਕਿ ਗਲਾਸ ਅੱਧਾ ਖਾਲੀ ਹੈ ਕਿ ਅੱਧਾ ਭਰਿਆ ਹੋਇਆ ਕੋਈ ਮਾਇਨੇ ਨਹੀਂ ਰੱਖਦਾ। ਗਲਾਸ ਨੂੰ ਅਸੀਂ ਜਦੋਂ ਦਿਲ ਕਰੇ ਭਰ ਸਕਦੇ ਹਾਂ। we can refill the glass, the glass is refillable। ਸੋ ਅਸੀਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਦੇ ਨਾਲ ਜਦੋਂ ਭਰ ਲੈਂਦੇ ਹਾਂ, ਪਿਆਰ ਦੇ ਨਾਲ, ਇੱਜ਼ਤ ਦੇ ਨਾਲ, ਸੈਲਫ ਲਵ, ਸੈਲਫ ਰਿਸਪੈਕਟ, ਵਿਦ ਆਲ ਥੀਸ ਥਿੰਗਸ। ਪੰਜਾਬੀ ਦੀ ਕਹਾਵਤ ਸੁਣੀ ਆ ਨਾ ਕਿ ਉਹਦੇ ਚੋਂ ਤਾਂ ਡੁੱਲ ਪੈਂਦਾ ਕੋਈ ਵੀ ਚੀਜ਼। ਅਸੀਂ ਇੱਥੇ ਤੱਕ ਭਰਪੂਰ ਹੋ ਜਾਂਦੇ ਹਾਂ ਕਿ then we don't even need to share it, it's coming from us, it's just flowing। exactly, yeah। and the thing is ਜਦੋਂ ਇੱਦਾਂ ਦਾ ਕੁਝ ਹੋ ਜਾਂਦਾ ਆ, ਆਪਾਂ ਪਹਿਲਾਂ ਸੋਚਦੇ ਹਾਂ ਹੁਣ ਮੈਂ ਕੀ ਕਰੂੰਗੀ, ਹੁਣ ਮੈਨੂੰ ਕੌਣ ਸੰਭੂਗਾ, and then you think ਹਾਂ ਮੈਂ ਇਹ ਸਾਰੇ ਜਣੇ ਮੇਰੇ ਨਾਲ ਸੀਗੇ, 23 ਸਾਲ ਮੇਰੇ ਵਿਆਹ ਨੂੰ ਹੋ ਗਏ ਸੀ 23 ਸਾਲ ਤਾਂ ਮੇਰੇ ਕੋ ਇਹ ਸਾਰੇ ਜਣੇ ਸੀਗੇ, ਸੋ ਮੈਂ ਠੀਕ, I'll be all right। ਆਪਣੇ ਆਪ ਨੂੰ ਬੰਦਾ ਤਸੱਲੀ ਦਿੰਦਾ, ਰਾਈਟ? ਕਿਉਂਕਿ ਔਖਾ ਬਹੁਤ ਹੈ ਜਦੋਂ ਹੁੰਦਾ ਹੈ ਵੀ ਮੈਂ ਕੀ ਕਰੂੰਗੀ, because you can look at all the negatives, ਵੀ ਮੈਂ ਕੀ ਕਰੂੰਗੀ, ਹਾਂ ਮੇਰੇ ਬੱਚੇ ਅਸੀਂ ਕਿੱਥੇ ਜਾਵਾਂਗੇ, but or you can look at the positives and think ਇਹ ਸਾਰੇ ਮੈਨੂੰ ਜਾਣਦੇ ਆ, ਸਾਰੇ ਮੇਰਾ ਖਿਆਲ ਰੱਖੂਗੇ, ਸੋ ਆਪਣੇ ਕੋਲ ਐਕਸਪੈਕਟੇਸ਼ਨ ਹੋ ਜਾਂਦੀ ਆ। ਫॉर ਮੀ ਮਾਈ ਸਟਰੈਂਥ ਕੇਮ ਮੇਰੇ ਡੈਡੀ ਕੋਲੋਂ, ਬਹੁਤ ਸਟਰੋਂਗ ਸੀਗੇ। ਸੈਡਲੀ ਹੀ ਪਾਸਡ ਅਵੇ ਲਾਸਟ ਈਅਰ, ਬਟ ਯੂ ਨੋ ਵਾਟ, ਹੀ ਵਾਜ਼ ਸੱਚ ਅ ਮਹਾਰਾਜ ਦਾ ਪਿਆਰਾ ਬੰਦਾ। ਹੀ ਸੈਡ ਪੁੱਤ ਹੁਕਮ ਆ, ਤੂੰ ਉੱਠ, ਤਾਂ ਜਿਹੜੇ ਦਰਵਾਜ਼ੇ ਬੰਦ ਹੋ ਰਹੇ ਆ ਤੇਰੀ ਜਰਨੀ ਵਿੱਚ, ਤੂੰ ਉਹਨਾਂ ਵੱਲ ਨਾ ਦੇਖ, ਜਿਹੜੇ ਖੁੱਲ੍ਹਦੇ ਆ ਉਹਨਾਂ ਵੱਲ ਦੇਖ, ਬਿਕਾਜ਼ ਇਫ ਯੂ ਆਰ ਬਿਜ਼ੀ ਲੁਕਿੰਗ ਐਟ ਦ ਵਨਸ ਦੈਟ ਆਰ ਕਲੋਜ਼ਿੰਗ, ਉਹ ਜਿਹੜੇ ਖੁੱਲ੍ਹੇ ਆ you'll miss opportunities। ਇੱਦਾਂ ਦੀਆਂ ਪੋਜ਼ਿਟਿਵ ਗੱਲਾਂ। ਉਹ ਕਹਿੰਦੇ ਹੁਕਮ ਆ, ਇਹ ਮਹਾਰਾਜ ਨੇ ਕੀਤਾ, ਕਿਸੇ ਨੇ ਨਹੀਂ ਕੀਤਾ, ਸੋ ਤੂੰ ਕੰਮ ਤੇ ਜਾ, get your routine back। but you know
ਜਦੋਂ ਪਹਿਲਾਂ ਹੁੰਦਾ ਆ ਆਪਣੇ ਇਮੋਸ਼ਨਸ ਕਿੱਦਾਂ ਹੁੰਦੇ ਆ, there's anger because you think ਕਾਤੇ ਹੋਇਆ, ਆਪਾਂ ਇੱਦਾਂ ਕਰਨ ਆਪਣੇ ਮੇਰੇ ਨਾਲ ਕਾਤੇ ਹੋਇਆ, ਪਰ ਉਹ ਮੇਰੇ ਨਾਲ ਨਹੀਂ ਹੋਇਆ ਸੀ, ਉਹ ਰੱਬ ਦੀ ਕੋਈ ਵਜ੍ਹਾ ਸੀ, ਉਹ ਉਨੀ ਮੇਰਾ ਹਸਬੈਂਡ ਉਮਰ ਲਿਖਾ ਕੇ ਆਇਆ। ਬਿਕਾਜ਼ ਹੁਣ 16 years later ਮੈਂ ਉਸ ਜਗ੍ਹਾ 'ਤੇ ਨਹੀਂ ਹੈਗੀ ਜਦੋਂ ਮੈਂ ਉਦੋਂ ਸੀਗੀ ਜਿੱਥੇ, ਹੈ ਨਾ। ਬਿਕਾਜ਼ obviously I can talk now with my healing side as well because of all the inner work I've done. So if we go back a bit, ਤੁਸੀਂ ਕਹਿ ਰਹੇ ਭੈਣ ਜੀ ਕਿ ਤੁਹਾਡੀ 40 ਸਾਲ ਦੀ ਉਮਰ ਸੀਗੀ ਤੇ ਤੁਹਾਡੇ ਹਸਬੈਂਡ ਕੋ ਤੁਸੀਂ ਨਾਮ ਵੀ ਦੱਸਿਆ ਉਹਨਾਂ ਦਾ, ਕੁਲਵੰਤ, ਉਹ 45 ਸਾਲ ਦੇ ਸੀਗੇ। ਐਦਾਂ ਨਹੀਂ ਸੀ ਕਿ ਉਹ ਬਿਮਾਰ ਨੇ, ਕੁਝ ਵੀ ਨਹੀਂ ਸੀਗਾ। ਇੱਕ ਦਿਨ ਘਰੋਂ ਬਾਹਰ ਨਿਕਲੇ, ਗੁਰਦੁਆਰੇ ਮੱਥਾ ਟੇਕਿਆ ਤੇ ਉੱਥੇ ਹੀ ਹੋ ਗਿਆ। ਸੋ ਐਵਰੀਥਿੰਗ ਵਾਜ਼ ਅ ਸ਼ੌਕ। ਇਹ ਅਸੀਂ ਗੱਲਾਂ ਸੁਣਦੇ ਹਾਂ, ਹਿੰਮਤ ਰੱਖਣੀ ਹੈ, ਭਾਣੇ ਦੇ ਵਿੱਚ ਰਹਿਣਾ ਹੈ, ਹੁਕਮ ਨੂੰ ਮੰਨਣਾ ਹੈ। ਔਰ ਮੈਂ ਬਹੁਤ ਵੱਡੀ ਬਲੀਵਰ ਹਾਂ ਇਹਨਾਂ ਗੱਲਾਂ ਦੇ ਵਿੱਚ। ਮੈਂ ਉਹ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਵੀ ਸਮਝਾਉਂਦੀ ਹਾਂ, ਜੋ ਤੁਧ ਭਾਵੇ ਸਾਈਂ ਭਲੀ ਕਰਕੇ, ਜੋ ਵਾਹਿਗੁਰੂ ਕਰਦਾ ਉਹੀ ਸਾਡੇ ਵਾਸਤੇ ਉਹਦੇ 'ਚ ਹੀ ਭਲਾ ਹੈ। ਪਰ ਇਹ ਗੱਲਾਂ ਉਸ ਸਮੇਂ ਤੇ ਨਹੀਂ ਚੰਗੀਆਂ ਲੱਗਦੀਆਂ ਕਰਕੇ ਆਪਣੇ ਦੇ they don't you can't take them in ਕਿਉਂਕਿ ਆਪਣਾ ਮਾਈਂਡਸੈਟ ਹੋਰ ਕਿਤੇ ਹੁੰਦਾ, ਕਿਉਂਕਿ ਦਿਮਾਗ ਟਿਕਾ ਉਦੋਂ ਨਹੀਂ ਵਿੱਚ ਹੁੰਦਾ ਆਮ ਇਨਸਾਨ ਦਾ। ਅਸੀਂ ਕਹਿ ਸਕਦੇ ਹਾਂ ਸਹੀ ਗੱਲ ਹੈ, ਸਟਰੋਂਗ ਰਹਿ ਤੂੰ ਤੂੰ ਹੁਣ ਆਇਨ ਲੇਡੀ ਆ, ਹੁਣ ਤਾਂ ਬਸ ਬੱਚਿਆਂ ਦੇ ਸਿਰ ਤੇ ਇਹ ਗੱਲਾਂ ਉਸ ਵੇਲੇ ਆਪਾਂ ਸੁਣ ਲਈ ਤਿਆਰ ਨਹੀਂ ਹੁੰਦੇ। ਜੇ ਕੋਈ ਜਿਹਦੇ ਨਾਲ ਹੋਈ ਹੋਵੇ ਉਹ ਤੁਹਾਡੇ ਕੋਲ ਆਵੇ ਤਾਂ ਤੁਹਾਨੂੰ ਸਮਝਾਵੇ, ਤੁਸੀਂ ਉਹਨੂੰ ਸੁਣਦੇ ਆ, ਰਾਈਟ, because you think ਹਾਂ ਇਹਦੇ ਨਾਲ ਬੀਤੀ ਆ। ਕਿਉਂਕਿ ਹੁਣ when you're 40 ਤੁਹਾਡੇ ਨਾਲ ਇੰਨੀਆਂ ਤਾਂ ਵਿਡੋਜ਼ ਹੋਣੀਆਂ ਨਹੀਂ ਹੈਗੀਆਂ, ਰਾਈਟ। ਪਰ ਜਦੋਂ ਤੁਸੀਂ ਦੇਖਦੇ ਆ ਬਾਹਰ, ਹੈ ਨਾ, ਪਹਿਲਾਂ ਤੁਹਾਨੂੰ ਮੈਨੂੰ ਇੱਕ ਮੇਰੀ ਭੈਣ ਨੇ ਮਲਾਈ ਕੁੜੀ, ਰਾਈਟ, ਹੁਣ ਉਹ ਮੇਰੀ ਬਹੁਤ ਖਾਸ ਸਹੇਲੀ ਆ ਕਿਉਂਕਿ ਉਹ ਵੀ ਮੇਰੀ ਉਮਰ ਦੀ ਸੀਗੀ। ਸੋ ਅਸੀਂ ਇੱਕ ਦੂਜੇ ਦਾ ਦੁੱਖ ਸੁੱਖ ਸਮਝਦੀਆਂ ਸੀ, ਉਹ ਮੇਰਾ ਸਮਝਦੀ ਸੀ, ਬਾਕੀ ਦੇ ਨਹੀਂ ਸਮਝਦੇ ਸੀ, but they were just telling you how you should be. But again ਉਹ ਬੋਲਦੇ ਸੀ ਕਿ ਆਪਣੀ ਕੰਡੀਸ਼ਨਿੰਗ ਤੋਂ ਵੀ ਕੀ ਹੋਣਾ ਚਾਹੀਦਾ, we don't know ਕੀ expectation ਆ, you're supposed to be, I've always been this happy go lucky person, quite vibrant and just strong minded, but people expect you to be different now. But ਇਹ ਹੋ ਗਿਆ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਜਿਵੇਂ ਸ਼ੁਰੂ ਤੋਂ ਹੀ ਤੁਹਾਡਾ ਸੁਭਾਅ ਬੜਾ ਖੁਸ਼ ਮਿਜਾਜ਼ ਹੈ, ਹੱਸਣਾ ਖੇਡਣਾ, ਪਰ ਹੁਣ ਕਿਉਂਕਿ ਤੁਹਾਡੇ ਨਾਲ ਇਹ ਹੋ ਗਿਆ, ਹੁਣ ਤੁਸੀਂ ਵਿਧਵਾ ਬਣ ਗਏ ਹੋ ਕਿ ਤੁਹਾਨੂੰ ਆਪਣਾ ਪੂਰਾ ਪਰਸਨੈਲਿਟੀ ਚੇਂਜ ਕਰਨ ਦੀ ਲੋੜ ਆ ਤੁਹਾਨੂੰ। ਇਹ ਤੁਸੀਂ ਮੇਰੇ ਤੋਂ ਕਰ ਨਹੀਂ ਹੋ ਰਿਹਾ ਸੀ ਕੁਛ ਵੀ, ਰਾਈਟ, ਨਾ ਮੈਂ ਕੀਤਾ। and I think that's why ਤੁਹਾਡਾ when you say, ਜੋ ਤੁਸੀਂ ਕਹਿੰਦੇ ਹੋ ਕਿ ਮੇਰੇ ਤੋਂ ਕੁਝ ਕਰ ਨਹੀਂ ਸੀ ਹੋ ਰਿਹਾ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ? ਜਿੱਦਾਂ ਚੇਂਜ ਹੋਣਾ, ਹੁਣ ਤੂੰ ਗੁੱਡ ਗਰਲ ਬਣੀ, I thought I was a good girl, I always was a good girl। ਕਿ ਗੁੱਡ ਗਰਲ ਦਾ ਕੀ ਮਤਲਬ ਹੈ ਕਿ ਸਾਡੇ ਤੋਂ and you know couple of times people made ਇੱਕ ਦੋ ਵਾਰੀ ਲੋਕਾਂ ਨੇ ਕਮੈਂਟ ਬਣਾਏ ਵੀ ਇਹਦਾ ਤਾਂ ਹਸਬੈਂਡ ਮੁੱਕਿਆ ਆ ਪਰ ਇਹ ਤਾਂ ਫੈਸ਼ਨ ਪੂਰਾ ਕਰਦੀ ਆ, ਇਹ ਤਾਂ ਮੇਕਅਪ ਵੀ ਲਾਉਂਦੀ ਆ। And I thought ਫਿਰ ਮੈਂ ਤਾਂ ਇੱਥੇ ਹੀ ਆ and I should be, ਅਸੀਂ ਲੋਕਾਂ ਦੀਆਂ ਗੱਲਾਂ ਦੇ ਹੇਠ ਥੱਲੇ ਡੁੱਬ ਜਾਂਦੇ ਕਿਉਂਕਿ ਮੇਰੇ ਬੱਚੇ ਆ, ਰਾਈਟ, ਮੈਂ ਕਿਉਂ ਏਦਾਂ ਹੋਵਾਂ ਕਿਉਂਕਿ ਮੇਰੇ ਬੱਚੇ ਹੋਰ ਕਿਹਨੂੰ ਦੇਖੂਗੇ? ਉਹ ਦੇਖੂਗੇ ਵੀ ਸਾਡਾ ਡੈਡੀ ਹੈ ਨਹੀਂ, ਸਾਡੀ ਮੰਮ ਕਿੰਨੀ ਉਦਾਸ ਰਹਿੰਦੀ ਆ। ਉਹ ਕੋਈ ਚੰਗੀ ਗੱਲ ਥੋੜੀ ਆ ਕਿਉਂਕਿ ਇੱਦਾਂ ਮੈਂ ਦੇਖਿਆ ਕਈ ਵਿਡੋਜ਼ ਨਾਲ ਤੁਸੀਂ ਗੱਲਾਂ ਕਰਦੇ ਆ, ਰਾਈਟ, ਕਿਉਂਕਿ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵਿਡੋ ਹੁੰਦਾ ਮੈਂ ਵਿਧਵਾ ਬਣ ਜਾਵਾਂਗੀ, ਮੈਂ ਇੱਦਾਂ ਹੋਊਗਾ ਜਾਂ ਮੈਂ ਇੱਦਾਂ ਦੇ ਪ੍ਰੋਗਰਾਮ ਤੇ ਆਉਂਗੀ, ਇੱਦਾਂ ਦੀ ਗੱਲ ਕਰੂੰਗੀ। ਤੁਸੀਂ ਕਦੇ ਵੀ ਨਹੀਂ ਸੋਚਦੇ ਮੇਰੇ ਨਾਲ ਹੋਊਗਾ, ਪਰ ਕੁਛ ਨਹੀਂ ਪਤਾ ਘੜੀ ਵਿੱਚ ਕੀ ਹੋ ਸਕਦਾ ਆ। ਸਾਡੀ ਫੈਰੀ ਟੇਲ ਕਿੱਦਾਂ ਐਂਡ ਹੋ ਗਈ ਇੱਕਦਮ ਹੀ ਤੁਰੇ ਜਾਂਦਿਆਂ ਦੀ। ਸੋ ਰੱਬ ਤੋਂ ਡਰੋ, ਕੁਛ ਨਹੀਂ ਪਤਾ ਘੜੀ 'ਚ ਕੀ ਹੋ ਜਾਣਾ ਆ। ਸੋ ਮੈਨੂੰ ਇੱਦਾਂ ਸੀਗਾ ਮੈਂ ਹੁਣ ਹੈ ਨਾ ਪੋਜ਼ੀਟਿਵ ਰਹਿਣਾ ਕਿਉਂਕਿ ਮੇਰੇ ਕੋਲ ਹਸਬੈਂਡ ਨਹੀਂ ਹੈਗਾ, ਮੇਰੇ ਕੋਲ ਮੇਰੀ ਮੰਮੀ ਵੀ ਨਹੀਂ ਹੈਗੀ ਬਿਕਾਜ਼ ਮਾਈ ਮਮ ਪਾਸਡ ਅਵੇ ਜਦੋਂ ਮੈਂ 28 ਸੀਗੀ। ਸੋ ਆ ਤਾਂ ਉਦੋਂ ਤਾਂ ਮੈਨੂੰ ਮੰਮੀ ਤੋਂ ਬਾਅਦ ਮੇਰੇ ਹਸਬੈਂਡ ਨੇ ਬਹੁਤ ਸਾਂਭਿਆ ਸੀਗਾ, ਰਾਈਟ। ਪਰ ਹੁਣ ਕਿਉਂਕਿ ਤੁਹਾਡਾ 18 ਸਾਲਾਂ ਦਾ ਵਿਆਹ ਹੋ ਗਿਆ ਸੀ, 18 ਸਾਲਾਂ ਦਾ ਵਿਆਹ ਹੋ ਗਿਆ, ਤੁਸੀਂ ਆਲਰੇਡੀ 10 ਸਾਲ ਤੋਂ ਯੂ ਵਰ ਮੈਰਿਡ, ਐਂਡ ਦੈਨ ਫਿਰ 28 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਮੰਮੀ ਗੁਜ਼ਰ ਜਾਂਦੇ ਨੇ। ਹਾਂਜੀ, ਐਂਡ it's really now ਤੁਸੀਂ ਤੇ ਤੁਹਾਡੇ ਹਸਬੈਂਡ ਤੇ ਤੁਹਾਡੇ ਬੱਚੇ, ਤੇ ਇਹ ਖਿਆਲ ਤੇ ਦਿਲ 'ਚ ਕਦੇ ਆਇਆ ਵੀ ਨਹੀਂਗਾ ਕਿ ਆ ਵੀ ਦਿਨ ਆ ਜਾਣਾ ਕਿ ਅਸੀਂ ਇੱਕ ਦੂਸਰੇ ਤੋਂ ਬਿਨਾਂ? ਕਿਉਂਕਿ ਆਪਾਂ ਜਿਹੜੀਆਂ ਵਿਧਵਾ ਦੇਖ ਰਹੇ ਸੀਗੇ ਉਹ ਬਹੁਤ ਸਿਆਣੀਆਂ ਹੁੰਦੀਆਂ ਸੀਗੀਆਂ ਐਂਡ ਚੱਲ ਉਹਨਾਂ ਨੇ ਚਿੱਟਾ ਸੂਟ ਪਾ ਲਿਆ ਜਾਂ ਉਹਨਾਂ ਨੇ ਕੁਛ ਮੇਕਅਪ ਨਾ ਲਾਇਆ, ਉਹ they probably wanted to do that, ਪਰ ਇੱਕ ਗੱਲ ਹੋਰ ਵੀ ਹੈ ਕਿ ਸ਼ਾਇਦ ਉਸ ਪੁਰਾਣੀਆਂ ਔਰਤਾਂ ਕਿ ਸ਼ਾਦੀशुदा ਵੀ ਇਸ ਢੰਗ 'ਚ ਰਹਿੰਦੀਆਂ ਸੀਗੀਆਂ ਕਿ ਕੋਈ ਬਹੁਤ
ਖਾਸ ਫਰਕ ਨਹੀਂ ਸੀ, ਜਾਂ ਜੋ ਉਹਨਾਂ ਦਾ, ਮੈਂ ਗਲਤ ਵੀ ਹੋ ਸਕਦੀ ਹਾਂ, ਮੈਨੂੰ ਦੱਸੋ, ਪਰ ਆਮ ਜਸਟ ਮੇਰੀ ਸਮਝ ਦੇ ਮੁਤਾਬਿਕ ਕਿ ਫੈਸ਼ਨ ਹੈਜ਼ ਚੇਂਜਡ। ਅਸੀਂ ਉਹਨਾਂ ਦਿਨਾਂ 'ਚ ਮੇਕਅਪ ਕੀ ਹੁੰਦਾ ਸੀਗਾ, ਬਿੰਦੀ ਲਾ ਲਈ, ਕੁਛ ਕੰਨਾਂ 'ਚ ਪਾ ਲਿਆ। ਉਹਨਾਂ ਦਿਨਾਂ 'ਚ ਇੱਦਾਂ ਹੁੰਦਾ ਸੀ, they felt like, you know, ਜਿੱਥੇ ਉਹਨਾਂ ਨੂੰ ਬਿਠਾ ਲਿਆ, ਹੁਣ ਜੇ ਉਹਨਾਂ ਦਾ ਹਸਬੈਂਡ ਮੁੱਕ ਗਿਆ, ਜਿੱਥੇ ਉਹਨਾਂ ਨੂੰ ਬਿਠਾ ਲਿਆ ਉਹਨਾਂ ਨੇ ਬਹਿ ਜਾਣਾ ਆ। ਹੁਣ ਇੱਦਾਂ ਦੇ ਕੰਮ ਨਹੀਂ ਚੱਲਦੇ ਹੈਗੇ, ਹੈ ਨਾ, ਨਾ ਕੋਈ ਇੱਦਾਂ ਬਹਿੰਦਾ ਆ। ਸੋ ਆਈ ਥਿੰਕ ਆਪਾਂ ਕਾਫੀ ਚੇਂਜ ਹੋ ਗਏ। ਸੋ ਇੱਥੇ ਹੀ ਹੁੰਦਾ ਥੋੜ੍ਹੇ ਜਿਹੇ ਜਿਹੜੇ ਕਲਚਰਸ ਆ, ਟ੍ਰੈਡੀਸ਼ਨਸ ਆ ਆਪਣੇ, ਬਹੁਤ ਗ੍ਰੇਟ ਸੀਗੇ। ਬੰਦਾ ਸੋਚਦਾ, ਜੇ ਅਸੀਂ ਕਿਸੇ ਨੂੰ ਪੁੱਛਦੇ ਕਾਹਤੇ ਨਹੀਂ ਕਰਦੇ ਹੁੰਦੇ, ਕਾਹਤੇ ਨਹੀਂ ਮੇਕਅਪ ਲਾਉਂਦੇ, ਕਿਸੇ ਕੋਲ ਜਵਾਬ ਵੀ ਹੈ ਨਹੀਂ, ਸਿਰਫ ਇੱਦਾਂ ਹੀ ਕਹਿੰਦੇ ਵੀ ਇੱਦਾਂ ਹੀ ਕਹਿੰਦੀਆਂ, ਇੱਦਾਂ ਹੀ ਕਰਦੀਆਂ ਹੁੰਦੀਆਂ ਸੀ। ਅੱਗੇ ਕੌਣ ਕਰਦੀਆਂ ਹੁੰਦੀਆਂ ਸੀਗੀਆਂ, ਜਿੱਦਾਂ ਕਹਿੰਦੇ ਇਹ ਟ੍ਰੈਡੀਸ਼ਨਸ ਪਿੱਛੋਂ ਆਏ ਵਾ, ਰਾਈਟ ਫਰਮ ਹਿੰਦੂਇਜ਼ਮ। ਪਰ ਆਪਾਂ ਨੂੰ ਜੇ ਹੁਣ ਇੱਥੇ ਅੱਜ ਉਹ ਸੇਵ ਨਹੀਂ ਕਰ ਰਹੇ, ਉਸ ਟਾਈਮ ਕਰਦੇ ਸੀ, ਹੁਣ ਨਹੀਂ ਕਰਦੇ। ਸੋ ਆਪਾਂ ਨੂੰ ਥੋੜ੍ਹਾ ਜਿਹਾ ਛੱਡਣਾ ਪੈਂਦਾ। ਐਂਡ ਇੱਕ ਗੱਲ ਹੋਰ ਬਹੁਤ ਵੱਡੀ ਆ, ਜਦੋਂ ਲੇਡੀ ਵਿਡੋ ਹੁੰਦੀ ਆ ਉਹਨੂੰ ਆਪਾਂ ਡਿਫਰੈਂਟ ਟ੍ਰੀਟ ਕਰਦੇ, ਜਦੋਂ ਆਦਮੀ ਵਿਡੋਆ ਹੁੰਦਾ ਉਹਨੂੰ ਆਪਾਂ ਡਿਫਰੈਂਟ ਰੱਖਦੇ। ਆਪਾਂ ਦੋਨਾਂ ਨੂੰ ਕਿਉਂ ਨਹੀਂ ਸੇਮ ਰੱਖਦੇ? ਕਿਉਂਕਿ ਤੀਵੀਆਂ ਨੂੰ ਆਪਾਂ ਸਪਰੈਸ ਕਰ ਦਿੰਦੇ ਆ, ਬਈ ਤੂੰ ਹੁਣ ਇੱਦਾਂ ਨਹੀਂ ਕਰਨਾ, ਤੂੰ ਹੁਣ ਸਾਰਿਆਂ ਦੇ ਆਖੇ ਲੱਗਣਾ, ਤੂੰ ਹੁਣ ਜਿੱਥੇ ਕਹੋਗੇ ਉੱਥੇ ਹੀ ਜਾਣਾ ਆ। ਬਟ ਯੂ ਥਿੰਕ, ਯੂ ਨੋ ਵਾਟ, ਮੈਂ I'm my own person, I'm independent, I'm been a good girl all my life, and now what are you trying to do to me? And ਕਈ ਹੁੰਦੇ ਆ, you know, ਜਦੋਂ ਤੁਹਾਡੇ ਨਾਲ ਕੁਛ ਇੱਦਾਂ ਦਾ ਹੋ ਜਾਂਦਾ, ਉਹਨਾਂ ਨੂੰ ਹੋ ਜਾਂਦੀ ਆ ਬਈ ਇਨਸਿਕਿਉਰਿਟੀ ਵੀ, ਬਈ ਇਹ ਤਾਂ ਪਹਿਲਾਂ ਹੀ, ਯੂ ਨੋ, ਆਪਣੀਆਂ ਮਰਜ਼ੀਆਂ ਕਰਦੀ ਸੀ, ਹੁਣ ਇਹ ਪਤਾ ਨਹੀਂ ਕੀ ਕਰੂਗੀ। ਬਟ ਯੂ ਨੋਟ ਗੋਇੰ ਟੂ ਡੂ ਦੈਟ। ਜੇ ਤੁਸੀਂ ਸੇਮ ਰਹੋਗੇ, ਅਗਲਾ ਵੀ ਸੇਮ ਹੀ ਰਹੂਗਾ। ਡੂ ਯੂ ਥਿੰਕ, ਤੁਹਾਨੂੰ ਕੀ ਲੱਗਦਾ ਕਿ ਸਾਡੇ ਕਲਚਰ ਦੇ ਵਿੱਚ ਇਹ ਗੁੱਡ ਗਰਲ 3-4 ਵਾਰੀ ਇਹ ਲਫ਼ਜ਼ ਸ਼ੋਅ ਦੇ ਵਿੱਚ ਆ ਚੁੱਕਿਆ, ਇਹ ਤੁਹਾਨੂੰ ਕੀ ਲੱਗਦਾ ਕਿ ਸਾਡੇ ਕਲਚਰ ਦੇ ਵਿੱਚ ਇੱਕ ਕਿਸਮ ਦਾ ਫਾਰਮ ਆਫ ਕੰਟਰੋਲ, ਕਿ ਇਹ ਆਪਣੀ ਜਗ੍ਹਾ ਤੇ ਰਵੇ, ਕਿ ਇਹ ਕੰਟਰੋਲ ਵੀ ਕਿਸੇ ਚੀਜ਼ ਦੇ ਡਰ ਤੋਂ ਪੈਦਾ ਹੁੰਦਾ? ਆਈ ਥਿੰਕ, ਅਗੇਨ ਮੈਂ ਗਲਤ ਵੀ ਹੋ ਸਕਦੀ ਹਾਂ, ਜਿੱਥੇ ਤੱਕ ਮੈਨੂੰ ਮੇਰੀ ਲਿਮਿਟਿਡ ਸਮਝ ਦੇ ਮੁਤਾਬਿਕ, ਪਹਿਲੇ ਜਿਹੜੇ ਸਾਡੇ ਆਏ ਸੀਗੇ ਬਾਹਰਲੀਆਂ ਕੰਟਰੀਜ਼ ਦੇ ਵਿੱਚ, ਉਹਨਾਂ ਨੂੰ ਹੈ ਸੀ ਡਰ ਕਿ ਉਹਨਾਂ ਨੇ ਆਪਣੇ ਧੀਆਂ ਪੁੱਤ ਵੱਡੇ ਕਰਕੇ ਉਹਨਾਂ ਨੂੰ ਵਿਆਹੁਣੇ ਸੀਗੇ, ਜੋ ਉਹ ਸਮਝਦੇ ਸੀਗੇ ਕਿ ਇੱਜ਼ਤ ਦੇ ਨਾਲ ਰਹਿਣਾ। ਉਹਨਾਂ ਦੇ ਇਹ ਡਰ ਸੀਗਾ ਕਿ ਜੇ ਉਹਨਾਂ ਨੇ ਆਪਣਾ ਕੰਟਰੋਲ, ਉਹ ਨਹੀਂ ਸੀ ਸੋਚ ਕੇ ਨਹੀਂ ਕਿ ਵੇ ਕੰਟਰੋਲਿੰਗ ਯੂ, ਪਰ ਜੇ ਅਸੀਂ ਛੱਡਤਾ ਤਾਂ ਫਿਰ ਉਹ ਨਹੀਂ ਹੋਣਾ, ਕਿ ਇਟਸ ਗੋਇੰਗ ਟੂ ਚੇਂਜ। ਪਰ ਉਹ ਟਾਈਮ ਬਦਲ ਗਿਆ, ਸਾਰਾ ਕੁਝ ਚੇਂਜ ਹੋ ਗਿਆ, ਪਰ ਉਹ ਕੰਟਰੋਲ ਦੇ ਵਿੱਚੋਂ ਨਹੀਂ ਅਸੀਂ ਨਿਕਲ ਪਾਏ। ਯੂ ਹੈਵ ਟੂ, ਲਾਈਕ ਯੂ ਸੈਡ, ਤੁਸੀਂ ਕਹਿ ਰਹੇ ਹੋ ਕਿ ਹੁਣ ਤੂੰ ਗੁੱਡ ਗੱਲ ਬਣੀ, ਕਿ ਤੁਹਾਨੂੰ ਇਦਾਂ ਦੇ ਲਫ਼ਜ਼ ਸੁਣਨ ਨੂੰ ਮਿਲਦੇ ਸੀਗੇ। ਹਾਂਜੀ, ਜੇ ਤੂੰ ਆਖੇ ਨਾਲ ਲੱਗੀ, ਯੂ ਨੋ, ਬੁਲਿੰਗ ਟੈਕਟਿਕਸ, ਤੂੰ ਆਖੇ ਨਹੀਂ ਲੱਗੀ, ਤੈਨੂੰ ਕਿਸੇ ਨੇ ਬੁਲਾਣਾ ਨਹੀਂ, ਕਾਹਤੇ ਮੈਂ ਕੀ ਕਰਦੀ ਆ ਉਹੀ। ਪਰ ਕਿ ਇਹ ਫਿਰ ਇਹ ਸਮਝਣਾ ਮੁਸ਼ਕਿਲ ਹੋ ਜਾਂਦਾ ਕਿ ਕੀ ਮੈਂ ਗੁੱਡ ਗੱਲ ਨਹੀਂ ਆ, ਕੀ ਮੈਂ ਆਖੇ ਨਹੀਂ ਲੱਗਦੀ। ਮੈਨੂੰ ਇਹ ਲੱਗਦਾ ਸੀਗਾ ਭੈਣ ਜੀ, ਬਈ ਸ਼ਾਇਦ ਕਰਕੇ ਮੈਂ ਵਿਡੋ ਕਾਰਡ ਪਲੇ ਨਹੀਂ ਕੀਤਾ ਜ਼ਿਆਦਾ, ਕਿਉਂਕਿ ਮੈਂ ਸਟਰੋਂਗ ਪਰਸਨੈਲਿਟੀ ਸੀਗੀ, ਸਟਰੋਂਗ ਮਾਈਂਡਡ ਪਰਸਨ, ਕਿ ਯਾ ਉਹ ਵਿਡੋ ਕਾਰਡ ਬਹੁਤ ਪਲੇ ਕਰਦੇ ਆ, ਹਾਏ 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 ਹਾਏ। ਐਂਡ ਆਪਣੇ ਪੀਪਲ, ਆਈ ਥਿੰਕ, ਆਰ ਯੂਜ਼ਡ ਟੂ ਹੈਵਿੰਗ ਅ ਵਿਡੋ ਇਨ ਜਿਹਦਾ ਵਿਕਟਮ ਬਾਕਸ ਦੇ ਵਿੱਚ ਪਾ ਦੇਣਾ, ਵਿਚਾਰੀ, ਹੈ ਨਾ। But I think because I was working, had a good job, I had a, you know, financially secure, independent, good children, and I just carried on. मैं victim box ਚ ਪਈ ਨਹੀਂ। ਉਹ ਵੀ ਰੱਬ ਵੱਲੋਂ ਤੁਹਾਨੂੰ ਸ਼ਕਤੀ ਰੱਬ ਨੇ ਦਿੱਤੀ ਆ to deal with it, right, the best you can, ਹੈ ਨਾ। Because ਮੇਰਾ husband really ਨਹੀਂ ਚਾਹੁੰਦਾ ਸੀ ਵੀ ਮੈਂ ਇੱਦਾਂ ਚਾਹੁੰਦਾ ਹੋਵੇ ਵੀ ਮੈਂ ਰੋਂਦੀ ਹੋਵਾਂ ਬਹੁਤ, you know, ਨਿਆਣੇ ਵੀ ਨਾ ਆਪਣੇ ਸਾਂਭ ਸਕਾਂ, ਆਪਣਾ ਘਰ ਨਾ ਸਾਂਭ ਸਕਾਂ। he wouldn't want that for me, right? ਪਰ ਤੁਹਾਨੂੰ ਏਦਾਂ ਲੱਗਦਾ ਕਿ ਜੇ ਜ਼ਰੂਰੀ ਨਹੀਂ ਹੈ ਕਿ I'm sure that's true ਕਿ ਵਿਕਟਿਮ ਮੋਡ 'ਚ ਕੋਈ ਪੈ ਜਾਂਦਾ, ਪਰ ਕਈ ਡਿਫਰੈਂਟ ਇਨਸਾਨ ਆਪਣੇ ਦੁੱਖ ਦੇ ਨਾਲ ਵੱਖਰੇ ਤਰੀਕੇ ਦੇ ਵਿੱਚ ਉਹਦਾ ਸਾਹਮਣਾ ਕਰਦੇ ਨੇ, ਉਹਦਾ ਡੀਲ ਕਰਦੇ ਨੇ। ਸ਼ਾਇਦ ਕਿਸੇ ਨੂੰ ਜ਼ਿਆਦਾ ਸਮੇਂ ਦੀ ਲੋੜ ਆ, ਸ਼ਾਇਦ ਕਿਸੇ ਨੂੰ ਘੱਟ ਸਮੇਂ ਦੀ ਲੋੜ ਆ। ਐਂਡ ਤੁਸੀਂ ਕਹਿ ਰਹੇ ਕਿ ਵੀ I was a strong personality, ਕਿ ਮੈਂ ਉੱਦਾਂ ਦੀ ਰਹੀ। ਪਰ ਜਿਹੜਾ ਦੁੱਖ ਹੈ ਕਿਸੇ ਦੇ ਚਲੇ ਜਾਣ ਦਾ, ਉਹ ਤਾਂ ਬਹੁਤ ਆ, ਬਿਕਾਜ਼ ਉਹ ਜਿਹਨੂੰ ਹੁੰਦਾ, ਜੇ ਛੱਤ ਥੱਲੇ ਹੁੰਦਾ, ਉਹਨੂੰ ਹੀ ਪਤਾ ਹੈ, ਰਾਈਟ। ਵੀ ਅਸੀਂ ਇਹ ਵੀ ਕਨਫਿਊਜ਼ ਹੋ ਜਾਂਦੇ, ਅਸੀਂ ਕਹਿੰਦੇ ਆ ਕਿ ਇੱਕੋ ਹੀ ਚੀਜ਼ ਹੋਣੀ ਚਾਹੀਦੀ ਹੈ, ਕਿ ਜੇ ਤੂੰ ਉਦਾਸ ਹੈ ਤੇ ਤੂੰ ਉਦਾਸ ਹੈ, ਜਾਂ ਜੇ ਤੂੰ ਖੁਸ਼ ਹੈ ਤਾਂ ਤੂੰ ਖੁਸ਼ ਹੈ, ਕਿ ਇਹ ਦੋਨੋਂ ਚੀਜ਼ਾਂ ਇੱਕ ਦੂਸਰੇ ਦੇ ਨਾਲ ਇੱਕ ਸਮੇਂ ਤੇ ਵੀ ਇਕੱਠੀਆਂ ਹੋ ਸਕਦੀਆਂ, ਕਿ ਉਹਦੇ ਜਾਣ ਦਾ ਵੀ ਦੁੱਖ ਹੈ, ਬਟ ਫਿਰ ਵੀ ਮੈਂ ਹੋਰਾਂ ਗੱਲਾਂ ਤੋਂ ਵੀ ਖੁਸ਼ ਹਾਂ, ਬਾਕੀ ਲਾਈਫ ਵੀ ਕੱਟਣੀ ਹੈ, ਬੱਚੇ ਵੀ ਸਾਂਭਣੇ ਹੈ। ਇਸ ਕਰਕੇ, ਯੂ ਨੋ, ਜੋ ਕੁਝ ਹੋ ਗਿਆ, ਇਟਸ
ਉਹ ਤਾਂ ਤੁਹਾਨੂੰ ਤੋੜ ਦਿੱਤਾ ਉਹਨੇ ਉਹ ਤਾਂ ਹੋ ਗਿਆ। ਪਰ ਹੁਣ ਉਹਨਾਂ ਨੇ ਮੁੜ ਕੇ ਤਾਂ ਆਉਣਾ ਨਹੀਂ ਹੈਗਾ। ਜੇ ਤਾਂ ਮੁੜ ਕੇ ਆਉਣ ਵਾਲੀ ਗੱਲ ਹੋਵੇ, ਬੰਦਾ ਸਾਰੇ ਬਹਿ ਕੇ ਰੋ ਲੈਂਦੇ, ਇਕੱਠੇ ਹੋਰ ਰੋ ਲੈਂਦੇ ਅਸੀਂ। ਪਰ ਜਦੋਂ ਇੱਦਾਂ ਹੈਪਨ ਹੋ ਗਿਆ, ਕੋਈ ਸਟਰੋਂਗ ਪੀਪਲ ਵੀ ਤੁਹਾਡੇ ਆਲੇ ਦੁਆਲੇ ਚਾਹੀਦੇ ਆ ਜਿਹੜੇ ਕਹਿੰਦੇ ਯੂ ਨੋ ਯੂ ਬੀ ਓਕੇ, ਕਰਕੇ ਆਪਾਂ ਨੂੰ ਲੱਗਦਾ ਹੁੰਦਾ ਅਸੀਂ ਨਹੀਂ ਓਕੇ ਹੋਣਾ ਹੈਗਾ, ਕਿਉਂਕਿ ਕਿੰਨਾ ਵੱਡਾ ਦੁੱਖ ਹੈ, ਅਸੀਂ ਬਾਹਰ ਨਹੀਂ ਨਿਕਲਣਾ, ਅਸੀਂ ਡਿਪਰੈਸ਼ਨ 'ਚ ਚਲ ਜਾਣਾ, ਸਾਨੂੰ ਇਹ ਹੋ ਜਾਣਾ। ਕਿਉਂਕਿ ਮੇਰੀ ਮੰਮੀ ਨਾਲ ਹੋਇਆ ਸੀ ਹੈ ਨਾ, ਤਾਂ ਮੈਂ ਉਦੋਂ ਡਿਪਰੈਸ਼ਨ 'ਚ ਚਲ ਗਈ ਸੀ। ਸੋ ਆਈ ਥਿੰਕ ਮੈਨੂੰ ਇੱਕ ਇਹ ਗੱਲ ਸੀਗੀ ਮੈਂ ਐਂਟੀ ਡਿਪਰੈਸੈਂਟਸ ਨਹੀਂ ਖਾਣੀਆਂ, ਮੈਂ ਸਲੀਪਿੰਗ ਟੈਬਲੇਟਸ ਖਾਣੀਆਂ ਨਹੀਂ, ਬਿਕਾਜ਼ ਮੇਰੇ ਬੱਚਿਆਂ ਨੂੰ ਕਿਹਨੇ ਸਾਂਭਣਾ ਆ। ਆਈ ਥਿੰਕ ਆਈ ਹੈਡ that in my mind, because everybody is different, right? But you know those first 2-3 weeks ਉਹ ਤਾਂ ਸਾਰੇ ਜਿੱਦਾਂ ਇੱਕ ਬਲਰ ਸੀਗਾ, ਮੈਨੂੰ ਕੁਛ ਯਾਦ ਵੀ ਨਹੀਂ, ਮੇਰਾ ਘਰ ਭਰਿਆ ਸੀ, ਧੁੰਦਲਾ ਘਰ ਮੇਰਾ ਭਰਿਆ ਸੀਗਾ with people day in day out, ਹੈ ਨਾ, and everybody was doing everything, it was fine, and I was very blessed by ਸਾਰਿਆਂ ਨੇ ਕਿੰਨਾ ਸਾਂਭਿਆ ਸਾਰਾ ਕੁਛ ਹੈ। ਪਰ ਜਦੋਂ ਹੈ ਨਾ ਬਾਅਦ ਵਿੱਚ ਸਾਰੇ ਚਲ ਜਾਂਦੇ ਆਪੋ ਆਪਣੇ ਥਾਈਂ, ਫਿਰ ਤੁਹਾਡਾ ਮਨ ਜੋ ਤੁਹਾਡੇ ਨਾਲ ਬੀਤਦੀ ਤੁਹਾਨੂੰ ਹੀ ਪਤਾ ਆ, ਹੈ ਨਾ, ਉਦੋਂ ਤੁਹਾਨੂੰ ਸਪੋਰਟ ਚਾਹੀਦੀ ਹੁੰਦੀ, ਸਹਾਰੇ ਚਾਹੀਦੇ ਹੁੰਦੇ ਆ, ਤਾਂ ਉਦੋਂ ਕਈ ਵਾਰੀ ਕੋਈ ਨਹੀਂ ਰਹਿ ਜਾਂਦਾ ਆਲੇ ਦੁਆਲੇ। ਸੋ ਇਹ ਤਾਂ ਕਿਸੇ ਦੀ ਯੂ ਨੋ ਕਿਸੇ ਨੂੰ ਨਹੀਂ ਪਤਾ ਕੀ ਘੜੀ 'ਚ ਹੋ ਜਾਣਾ ਆ। ਹੁਣ ਆਪਣਾ ਸਮਾਂ ਵੀ ਮੈਨੂੰ ਲੱਗਦਾ ਨਹੀਂ ਆਪਾਂ ਕੋਈ ਅੱਛਾ ਠੀਕ ਹੈ, ਮੈਂ ਤੁਹਾਡਾ ਪਰ ਯੂ ਨੋ ਅੱਗੇ ਤਾਂ ਇੱਦਾਂ ਹੁੰਦਾ ਸੀਗਾ, ਪਹਿਲੀਆਂ 'ਚ ਜਦੋਂ ਕਿਸੇ ਦਾ ਹਸਬੈਂਡ ਮੁੱਕ ਜਾਂਦਾ ਸੀ, ਵਿਡੋ ਨੂੰ ਸਤੀ ਕਰ ਦਿੰਦੇ ਸੀਗੇ, ਹਾਂਜੀ, ਹੈ ਨਾ। ਸੋ ਯੂ ਨੋ ਆਈ ਥਿੰਕ ਕਈਆਂ ਦੇ ਜੇ ਬੱਸ ਚੱਲੇ ਉਹ ਅੱਜ ਵੀ ਕਰ ਦੇਣ ਤੁਹਾਨੂੰ, ਹੈ ਨਾ, ਬਿਕਾਜ਼ ਓਨੈਸਟਲੀ ਕਿ ਮੈਂ ਹੁਣ ਜਿਸ ਆਪਾਂ ਨਾ ਸਫ਼ਰ 'ਤੇ ਤੁਰਦੇ ਹੁੰਦੇ ਹਾਂ, ਆਪਾਂ ਨੂੰ ਫਿਰ ਉਹੀ ਕਹਾਣੀ ਵਾਲੇ ਕਿੰਨੇ ਮਿਲ ਜਾਂਦੇ ਆ, ਰਾਈਟ, ਕਰਕੇ ਆਪਾਂ ਮੈਨੀਫੈਸਟ ਕਰ ਲੈਂਦੇ ਹਾਂ ਬਈ ਕੋਈ ਨਹੀਂ ਹੈਗਾ, ਪਰ ਹੌਲੀ ਹੌਲੀ ਕਿੰਨੀਆਂ ਨਿਕਲੀਆਂ। ਤੇ ਤੁਸੀਂ ਵੀ ਆਪਣੇ ਉਹ ਦੁੱਖ ਦੇ ਵਿੱਚੋਂ ਤੁਸੀਂ ਆ ਯੋਰ ਸਹੇਲੀ ਗਰੁੱਪ ਸ਼ੁਰੂ ਕੀਤਾ, ਹਾਂਜੀ, ਐਂਡ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਆਪਾਂ ਤੁਸੀਂ ਆਪਾਂ ਫਿਰ ਤੁਸੀਂ ਨੈਕਸਟ ਵੀਕ ਵੀ ਆਉਣਾ, ਆਪਾਂ ਜਿੱਥੇ ਆਪਾਂ ਸਾਡੀ ਗੱਲ ਮੁੱਕਦੀ ਆ ਸੀ ਉੱਥੋਂ ਹੀ ਦੁਬਾਰਾ ਸ਼ੁਰੂ ਕਰਾਂਗੇ ਤੇ ਯੋਰ ਸਹੇਲੀ ਬਾਰੇ ਵੀ ਗੱਲ ਕਰਾਂਗੇ। ਪਰ ਥੋੜਾ ਜਿਹਾ ਤੁਸੀਂ ਸਾਨੂੰ, ਤਾਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਕਿ ਅਸੀਂ ਨੈਕਸਟ ਵੀਕ ਕਾਹਦੇ ਬਾਰੇ ਗੱਲ ਕਰਨੀ ਹੈ, ਕਿ ਥੋੜਾ ਜਿਹਾ ਸਾਨੂੰ ਦੱਸੋ ਕਿ ਉਹ ਕਿੱਥੋਂ ਪੈਦਾ ਹੋਈ ਸੀਗੀ। ਯੋਰ ਸਹੇਲੀ ਪੈਦਾ ਹੋਈ ਸੀ ਮੇਰੀ ਖੁਦ ਦੀ ਜਰਨੀ 'ਚ, ਕਿਉਂਕਿ ਮੈਂ ਬਹੁਤ ਇਕੱਲੀ ਫੀਲ ਕਰਦੀ ਸੀ। ਮੈਂ ਸੋਚਦੀ ਸੀ ਕੋਈ ਮੈਨੂੰ ਸਮਝਦਾ ਨਹੀਂ ਹੈਗਾ, ਤਾਂ ਮੈਂ ਇੱਦਾਂ ਵੀ ਸੋਚਿਆ ਮੇਰੀ ਵਾਈ ਬਹੁਤ ਵੱਡੀ ਆ, ਕਿਉਂਕਿ ਮੈਂ ਸੋਚਿਆ ਮੈਂ ਫਿਰ ਵੀ ਬਹੁਤ ਲੱਕੀ ਆ। ਮੇਰੀ ਵਾਈ ਮੈਂ ਕਾਹਤੇ ਕਰਦੀ, ਮੇਰਾ ਅੱਛਾ ਮੇਰਾ ਰੀਜ਼ਨ, ਤੁਹਾਡਾ ਮਕਸਦ, ਮੇਰਾ ਮਕਸਦ ਬਈ ਉਹ ਮੈਂ ਯਾਦ ਰੱਖਾਂ, ਕਿਉਂਕਿ ਹਰੇਕ ਔਰਤ ਇੰਨੀ ਸਟਰੋਂਗ ਨਹੀਂ ਹੁੰਦੀ ਜਿਹਦਾ ਆਵਾਜ਼ ਉਹ ਆਪਣੀ ਰੱਖ ਸਕੇ, ਕਿੰਨੀਆਂ ਦੀ ਆਵਾਜ਼ ਸਪਰੈਸ ਹੋ ਜਾਂਦੀ ਆ। ਸੋ ਮੈਂ ਆਲਵੇਜ਼ ਉਹਨਾਂ ਭੈਣਾਂ ਨੂੰ ਯਾਦ ਕਰਦੀ ਹੁੰਦੀ ਆ ਵੈਨ ਆਈ ਡੂ ਐਨੀਥਿੰਗ, ਐਂਡ ਉਹ ਕਿੰਨੀਆਂ ਹੀ ਆਉਂਦੀਆਂ ਵੀ ਆ, ਜਿੱਦਾਂ ਮੋੜੇ ਨਹੀਂ ਆਉਂਦੀਆਂ ਪਰ ਪਿੱਛੇ ਤੁਹਾਨੂੰ ਮੈਸੇਜ ਕਰਦੀਆਂ ਆ ਬਈ ਥੈਂਕ ਯੂ ਫॉर ਸੈਟਿੰਗ ਅਪ ਦਿਸ ਪਲੈਟਫਾਰਮ। ਐਂਡ ਸੋ ਮਾਈ ਵਾਈ ਇਜ਼ ਕੋਈ ਇਕੱਲਾ ਨਾ ਮਹਿਸੂਸ ਕਰੇ, ਕਿਉਂਕਿ ਜ਼ਿੰਦਗੀ ਤਾਂ you know highs ਤੇ lows ਤਾਂ ਆਉਂਦੇ ਰਹਿੰਦੇ ਆ, ਰਾਈਟ, but it's how we deal with them, that's what makes you। ਆਪਾਂ ਇਹ ਸਾਰੀਆਂ ਗੱਲਾਂ ਤੇ ਹੋਰ ਬਹੁਤ ਸਾਰੀਆਂ ਗੱਲਾਂ ਨੈਕਸਟ ਸ਼ੋਅ ਦੇ ਵਿੱਚ ਕਰਾਂਗੇ, ਤੇ ਤੁਸੀਂ ਜ਼ਰੂਰ ਸਾਡੇ ਨਾਲ ਸਾਂਝ ਪਾਉਣੀ ਸ਼ੋਅ ਦੇ ਵਿੱਚ ਮੰਡੇ ਸ਼ਾਮੀ 6:30 ਵਜੇ। ਤੇ ਆਪਾਂ ਜਸਵਿੰਦਰ ਭੈਣ ਜੀ ਦੇ ਨਾਲ ਇਸੇ ਟੌਪਿਕ ਦੇ ਉੱਤੇ, ਤੇ ਇਹਨਾਂ ਨੇ ਕਿਵੇਂ ਨੈਵੀਗੇਟ ਕੀਤਾ ਤੇ ਉਹ ਦੁੱਖ ਦੇ ਵਿੱਚੋਂ ਕਿਵੇਂ ਬਾਹਰ ਨਿਕਲੇ, ਇਹਦੇ ਬਾਰੇ ਹੋਰ ਗੱਲਾਂ ਕਰਾਂਗੇ। ਸੋ ਸ਼ਾਮੀ 6:30 ਵਜੇ ਹਰ ਸੋਮਵਾਰ ਫਿਰ ਮਿਲਾਂਗੇ ਆਪਾਂ। ਹੁਣ ਦੇ ਵਾਸਤੇ ਇੰਨਾ ਹੀ ਕਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।